ਇਸ ਵਿੱਚ ਵਸਦੀਆਂ ਸਮੂਹ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ ਵੱਲੋਂ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾਦੂ ਸਾਹਿਬ ਸਿਰਸਾ ਹਰਿਆਣਾ ਤੋਂ ਦੋ ਚਾਰ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਸਾਡੇ ਕੁਰਬਾਨ ਸਿੰਘ ਦੇ ਫਰੈਂਡ ਅੰਗਦ ਸਿੰਘ ਜੋ ਕਿ ਅੱਜ ਗੁਰਦੁਆਰਾ ਦਾਦੂ ਸਾਹਿਬ ਵਿਖੇ ਆਏ ਆ, ਪਹਿਲਾਂ ਵੀ ਕਈ ਵਾਰ ਆਪਣੇ ਪਰਿਵਾਰ ਦੇ ਨਾਲ ਮਾਤਾ ਪਿਤਾ ਦੇ ਨਾਲ ਇੱਥੇ ਫੰਕਸ਼ਨਾਂ ਦੇ ਵਿੱਚ ਭਾਗ ਲਿਆ ਇੱਥੇ ਆਏ ਆ, ਤਾਂ ਅੱਜ ਵੀ ਆਏ। ਤੁਸੀਂ ਇਹਨਾਂ ਨੂੰ ਕਿਸਾਨੀ ਅੰਦੋਲਨ ਦੇ ਵਿੱਚ ਦੇਖਿਆ ਹੋਵੇਗਾ, ਵੱਖ ਵੱਖ ਕਿਸਾਨ ਅੰਦੋਲਨ ਦੇ ਲੀਡਰਾਂ ਦੇ ਨਾਲ ਜਿਹੜਾ ਹੈ ਦੇਖਿਆ ਹੋਵੇਗਾ, ਵੱਖ ਵੱਖ ਟੀਵੀ ਚੈਨਲਾਂ ਦੇ ਐਂਕਰਾਂ ਦੇ ਨਾਲ, ਪੱਤਰਕਾਰਾਂ ਦੇ ਨਾਲ ਦੇਖਿਆ ਹੋਵੇਗਾ। ਤਾਂ ਮੈਂ ਅੰਗਦ ਸਿੰਘ ਨੂੰ ਕਹਾਂਗਾ ਕਿ ਉਹ ਕਿਸਾਨੀ ਅੰਦੋਲਨ ਜੋ ਚੱਲ ਰਿਹਾ ਉਸ ਦੇ ਬਾਰੇ ਦੋ ਚਾਰ ਜਿਹੜੀਆਂ ਗੱਲਾਂ ਨੇ ਉਹ ਤੁਹਾਡੇ ਨਾਲ ਅੱਜ ਇੱਥੇ ਸਾਂਝੀਆਂ ਕਰਨ। ਅੰਗਦ ਸਿੰਘ ਜੀ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਜੀ ਆਇਆਂ, ਤੁਸੀਂ ਇੱਥੇ ਚੱਲ ਕੇ ਆਏ ਅੱਜ ਗੁਰਦੁਆਰਾ ਦਾਦੂ ਸਾਹਿਬ ਵਿਖੇ, ਅਤੇ ਤੁਹਾਨੂੰ ਵੈਲਕਮ ਆ। ਹਾਂ, ਧੰਨਵਾਦ। ਔਰ ਅੰਗਦ ਸਿੰਘ ਇੱਥੇ ਆਏ ਆ ਔਰ ਇਹਨਾਂ ਦੇ ਕੋਲੋਂ ਦੋ ਚਾਰ ਗੱਲਾਂ ਜਿਹੜੀਆਂ ਕਿਸਾਨ ਅੰਦੋਲਨ ਦੇ ਬਾਰੇ ਆਪਾਂ ਨੇ ਸਰਵਣ ਕਰਨੀ। ਹਾਂਜੀ ਅੰਗਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੈਸਾ ਕਿ ਆਪ ਸਭੀ ਕੋ ਪਤਾ ਹੋਗਾ ਕਿ ਦਿੱਲੀ ਮੇਂ ਕਿਸਾਨ ਅੰਦੋਲਨ ਚੱਲ ਰਹਾ ਹੈ, ਬਹੁਤ ਬਾਰਡਰੋਂ ਪੇ ਚੱਲ ਰਹਾ ਹੈ, ਕਈ ਜਗ੍ਹਾ ਪੇ ਚੱਲ ਰਿਹਾ ਹੈ, ਕਿਸਾਨ ਸੰਘਰਸ਼ ਕਰ ਰਹੇ ਹੈ ਔਰ 550 ਕਿਸਾਨੋ ਕੀ ਸ਼ਹੀਦ ਹੋ ਗਏ ਹੈ ਔਰ ਸਰਕਾਰ ਕੁਛ ਬੋਲੀ ਨਹੀਂ ਹੈ। ਤੋ ਇੱਕ ਸੰਤ ਮਹਾਰਾਜ, ਜੋ ਕੋਈ ਵੀ ਘਟਨਾ ਹੋਤੀ ਹੈ ਤੋ ਸੰਤ ਮਹਾਰਾਜ ਨਿਕਲ ਕੇ ਆਤੇ ਹੈ, ਵੋ ਹਰ ਘਟਨਾ ਕੇ ਉੱਪਰ ਬੋਲਤੇ ਹੈ। ਤੋ ਮੈਨੇ ਦੇਖਾ ਤੋ ਦੇਖਾ ਤੋ ਮੁਝੇ ਦਾਦੂਵਾਲ ਸਾਹਿਬ ਦੇਖੇ, ਇਹਨੋਨੇ ਕਿਸਾਨੋ ਕੇ ਲੀਏ ਜੋ ਮੀਟਿੰਗ ਵਾਰਤਾ ਨਹੀਂ ਹੋ ਰਹੀ ਥੀ ਉਸਕੇ ਬਾਰੇ ਮੈਂ ਇਹਨੋਨੇ ਬਾਤ ਕਰੀ ਔਰ ਮੈਂ ਇਨਕੋ ਕਹੂੰਗਾ ਆਪਣੇ ਬਹੁਤ ਅੱਛਾ ਕੀਆ। ਇੱਕ ਸੰਤ ਮਹਾਤਮਾ ਕਾ ਇਹ ਫਰਜ਼ ਹੋਤਾ ਹੈ ਕਿ ਜੋ ਦੇਸ਼ ਮੇਂ ਘਟਨਾ ਜੋ ਦੇਸ਼ ਮੇਂ ਚੱਲ ਰਿਹਾ ਹੈ ਉਸਕੇ ਬਾਰੇ ਮੈਂ ਕੁਛ ਕਰਨਾ ਔਰ ਉਸਕੇ ਬਾਰੇ ਮੈਂ ਕੋਈ ਐਕਸ਼ਨ ਲੈਣਾ। ਇਹਨੋਨੇ ਜੋ ਐਕਸ਼ਨ ਲਿਆ ਉਨਕੇ ਬਾਰੇ ਮੈਂ ਬਹੁਤ ਅੱਛਾ ਕਹਿਣਾ ਚਾਹੂੰਗਾ, ਆਪਣੇ ਬਹੁਤ ਅੱਛਾ ਕਰਾ ਹੈ। ਔਰ ਕਈ ਲੋਕ ਹੈ ਜੋ ਕਿਸਾਨ ਅੰਦੋਲਨ ਕੋ ਸਹੀ ਨਹੀਂ ਸਮਝਤੇ ਹੈ, ਮੈਂ ਆਪਕੋ ਕਹੂੰਗਾ ਕਿ ਆਪ ਆਪਣੀ ਇੱਕ ਰਾਜਨੀਤਿਕ ਪਾਰਟੀ ਕਾ ਚਸ਼ਮਾ ਉਤਾਰ ਕੇ ਦੇਖੀਏ ਇਨ ਕਾਨੂੰਨੋ ਕੋ, ਤੋ ਯੇ ਕਾਨੂੰਨ ਆਪਕੋ ਗਲਤ ਦਿਖੇਂਗੇ। ਅਗਰ ਆਪ ਕਹਤੇ ਕਿ ਯੇ ਕਾਨੂੰਨ ਹਮ ਕਹਾਂ ਸੇ ਦੇਖੇ, ਹਮੇ ਇਨ ਕਾਨੂੰਨੋ ਕੇ ਬਾਰੇ ਮੈਂ ਪਤਾ ਨਹੀਂ ਹੈ, ਤੋ ਆਪ ਗੂਗਲ ਪੇ ਚੈੱਕ ਕਰ ਸਕਤੇ ਹੈ, ਗਵਰਨਮੈਂਟ ਆਫ ਇੰਡੀਆ ਕੀ ਸਾਈਟ ਹੈ, ਉਸ ਪੇ ਯੇ ਕਾਨੂੰਨ ਹੈ, ਉਸ ਪੇ ਆਪ ਪੜ੍ਹੀਏ ਰਾਜਨੀਤਿਕ ਪਾਰਟੀ ਕਾ ਚਸ਼ਮਾ ਉਤਾਰ ਕੇ ਦੇਖੇਂਗੇ, ਤੋ ਯੇ ਕਾਨੂੰਨ ਆਪਕੋ ਕਿਸਾਨੋ ਕੇ ਲੀਏ ਗਲਤ ਨਜ਼ਰ ਆਏਂਗੇ। ਔਰ ਮੈਂ ਕਹਿਣਾ ਚਾਹੂੰਗਾ ਕਿ ਆਪ ਵੀ ਸੰਘਰਸ਼ ਕਰੀਏ, ਜੋ ਕਿਸਾਨੋ ਕੇ ਸਾਥ ਖੜੇ ਹੈ ਆਪ ਸੰਘਰਸ਼ ਕਰੀਏ, ਆਪ ਬੋਰਡਰੋਂ ਪੇ ਜਾਏ, ਅਗਰ ਆਪ ਕਿਸੀ ਬੋਰਡਰ ਪੇ ਨਹੀਂ ਜਾ ਸਕਤੇ ਹੈ ਤੋ ਆਪ ਆਪਣੇ ਏਰੀਏ ਮੇਂ ਸੰਘਰਸ਼ ਕਰੇ, ਅਗਰ ਆਪ ਸੰਘਰਸ਼ ਕਰੇਂਗੇ ਤੋ ਯੇ ਪੂਰੇ ਦੇਸ਼ ਮੇਂ ਫੈਲੇਗਾ ਅੰਦੋਲਨ ਔਰ ਜ਼ਿਆਦਾ ਜ਼ਿਆਦਾ ਭੀੜ ਇਕੱਠੀ ਹੋਗੀ, ਤੋ ਪੂਰੇ ਦੇਸ਼ ਹਮੇ ਜਗਾਨਾ ਹੈ, ਪੂਰੇ ਦੇਸ਼ ਕੋ ਬਤਾਨਾ ਹੈ ਕਿ ਇਹ ਜੋ ਕਾਨੂੰਨ ਹੈ ਕਿਸਾਨੋ ਕੇ ਲੀਏ ਗਲਤ ਹੈ ਔਰ ਜੋ MSP ਕੀ ਗਾਰੰਟੀ ਹੈ ਵੋ ਕਿਸਾਨੋ ਕੋ ਮਿਲਣੀ ਚਾਹੀਏ। ਮੈਂ ਕਹੂੰਗਾ ਇਸ ਮੋਦੀ ਜੀ ਕੋ ਕਿ ਆਪਣੇ ਹਰ ਕਾਮ ਅੱਛਾ ਕਰਾ ਹੈ, ਰਾਮ ਮੰਦਿਰ ਕਾ ਨਿਰਮਾਣ ਸ਼ੁਰੂ ਕਰਵਾਇਆ ਬਹੁਤ ਅੱਛਾ ਕਰਾ ਆਪਣੇ, ਆਪਣੇ ਸਰਜੀਕਲ ਸਟ੍ਰਾਈਕ ਕਰਵਾਈ ਬਹੁਤ ਅੱਛਾ ਕਰਾ, ਜੋ ਅਭਿਨੰਦਨ ਪਾਕਿਸਤਾਨ ਮੇਂ ਫਸ ਗਏ ਥੇ ਉਨਕਾ ਪਲੇਨ ਖਰਾਬ ਹੋ ਗਿਆ ਥਾ ਤੋ ਉਨਕੋ ਆਪਣੇ ਵਾਪਸ ਬੁਲਾਇਆ, ਵੈਰੀ ਗੁਡ, ਆਪਣੇ ਬਹੁਤ ਅੱਛਾ ਕਾਮ ਕਰਾ, ਜੋ ਇਹ ਆਪਣੇ ਕਾਨੂੰਨ ਗਲਤ ਬਣਾ ਦੀਏ ਹੈ ਇਨਕੋ ਆਪ ਵਾਪਸ ਲੈ ਲੀਜੀਏ ਔਰ MSP ਕੀ ਗਾਰੰਟੀ ਦੇ ਦੀਜੀਏ ਔਰ ਇੱਕ ਵਾਰ ਆਪ ਸੋਰੀ ਮੰਗ ਲੀਜੀਏ, ਕੋਈ ਪ੍ਰੋਬਲਮ ਨਹੀਂ ਹੈ, ਅਗਰ ਆਪ ਇੱਕ ਵਾਰ ਸੋਰੀ ਮੰਗ ਲੇਂਗੇ ਔਰ MSP ਕੀ ਗਾਰੰਟੀ ਦੇ ਦੇਂਗੇ ਔਰ ਇਹ ਕਾਨੂੰਨ ਵਾਪਸ ਲੈ ਲੇਂਗੇ ਤੋ ਹਮ ਆਪਣੇ ਘਰ ਚਲੇ ਜਾਏਂਗੇ, ਆਪ ਆਪਣੇ ਘਰ, ਔਰ ਜੋ ਕਿਸਾਨ ਹੈ ਵੋ ਇਤਨੇ ਮਹੀਨੋਂ ਸੇ ਆਪਣੇ ਖੇਤੋਂ ਸੇ ਦੂਰ ਹੈ ਔਰ ਮੈਂ ਕਹਿਣਾ ਚਾਹੂੰਗਾ ਜੋ ਆਪਕੋ ਆਪ ਜੋ ਰੋਟੀ ਖਾਤੇ ਹੋ ਪਰ ਜੋ ਰੋਟੀ ਖਾਤੇ ਹੋ ਜੋ ਚਾਵਲ ਖਾਤੇ ਹੋ ਵੋ ਯੇ ਕਿਸਾਨ ਹੀ ਉਗਾਤੇ ਹੈ ਔਰ ਅਗਰ ਆਪ ਇਸ ਕਿਸਾਨ ਕੀ ਬਾਤ ਨਹੀਂ ਸੁਣੋਗੇ ਤੋ ਫਿਰ ਹਮਾਰੇ ਦੇਸ਼ ਕੋ ਫਿਰ ਅਗਰ ਯੇ ਇਨ ਕਿਸਾਨੋ ਕੋ ਆਤਮਹੱਤਿਆ ਕਰਨੀ ਪੜੇਗੀ, ਅਗਰ ਕੋਈ ਇਨਕੀ ਬਾਤ ਨਹੀਂ ਸੁਣੇਗਾ, ਅਗਰ ਇਨਕੀ ਮੰਗੇ ਨਹੀਂ ਹੋਊਗੀ ਪੂਰੀ ਤੋ ਵੋ ਯੇ ਕਿਸਾਨ ਕੋ ਆਤਮਹੱਤਿਆ ਕਰਨੀ ਪੜੇਗੀ। ਆਪਨੇ ਇਤਨੇ ਵਾਦੇ ਕਰੇ ਥੇ ਜਬ ਆਪ ਪ੍ਰਾਈਮ ਮਿਨਿਸਟਰ ਨਹੀਂ ਬਣੇ ਥੇ, ਉਨ ਵਾਦੋ ਕੋ ਆਪਨੇ ਕਈ ਵਾਦੋ ਕੋ ਪੂਰਾ ਵੀ ਕਰਾ, ਅਬ ਆਪਨੇ ਜੋ ਕਈ ਵਾਦੇ ਹੈ ਜੋ ਆਪਨੇ ਪੂਰੇ ਨਹੀਂ ਕਰੇ ਉਨਕਾ ਉਲਟਾ ਕਰ ਦੀਏ ਹੈ ਆਪਨੇ, ਉਨਕੋ ਆਪ ਸਹੀ ਕਰ ਦੀਜੀਏ ਔਰ MSP ਕੀ ਗਾਰੰਟੀ ਦੇ ਦੀਜੀਏ ਔਰ ਯੇ ਜੋ ਕਾਨੂੰਨ ਹੈ ਇਨਕੋ ਆਪ ਵਾਪਸ ਲੈ ਲੀਜੀਏ।
देश में जो जय जवान जय किसान का नारा चलता है, जो लाल बहादुर शास्त्री जी ने किया था, प्राइम मिनिस्टर थे जब देश में अनाज नहीं था, और देशों से अनाज जहां आता था, तो जहां जो हरी क्रांति आई, जो और फिर जय जवान जय किसान का नारा चला, जय जवान और जय किसान की गरिमा बनी रहे, और देश की जो हमारी है देश की गरिमा बनी रहे, और किसानों की जो है वो मांगे हैं फसल और नस्ल का जो मसला वो बना रहे। इसके लिए जैसे किसान और केंद्र की बात रुक गई थी, हमने जतन किया कि केंद्र और किसान एक टेबल पे आए, अनकंडीशनल बात हो, बिना शर्त बात हो, बात चले तो आगे इसको जो इसका हल निकले, इस मोर्चे का जो मोर्चा लगा हुआ है, तो हमारे किसानों की मांग को सरकार पूरा करे, सरकार इसको बड़ी निकटता से देखे और बड़ी हलीमी से देखे। इसके लिए हमने जो जतन किया है कि केंद्र और किसानों की बात हो, जो बात रुकी हुई है, तो इसको आप कैसे देखते हैं कि केंद्र और किसानों की बात जो है रुकी हुई वो शुरू होनी चाहिए? हमने जो जो प्रयास किया, हमारा फर्ज, हम भी किसान है, तो हमने प्रयास किया, आप कैसे देखते इसको? मैं देखता हूँ कि आपने भी एक किसान का फर्ज निभाया, आप जितना कर सकते थे आपने उतना करा। मैं आपको कहूँगा आपने बहुत अच्छा काम करा है। एक संत महात्मा का फर्ज यही होता है कि वो अपने देश की जो अपना किसान है और अपना जवान है उसकी आवाज़ उठाए, और कोई भी प्रॉब्लम हो उसका जो सही चीज़ है उसकी आवाज़ उठाता है संत महात्मा। उसका फर्ज ये होता है कि सच्ची चीज़ जो है उसके बारे में हमेशा आवाज़ उठानी, और वही आपने करा। मैं कहूँगा आपने बहुत अच्छा काम करा है। जैसे सैकड़े किसानों की जाने चलेगी संघर्ष में, हम उनको श्रद्धा के फूल भी भेंट करते हैं। आपने बताया कि प्रधानमंत्री साहब ने बहुत अच्छे काम भी किया, आप उनको अप्रिशिएट करते हैं, तो इस संघर्ष में जो चल रहा है किसान आंदोलन, प्रधानमंत्री साहब से क्या अपील करनी चाहते हैं आप इस संघर्ष के बारे में? मैं अपील करना चाहता हूँ कि आप भी पहले एक किसान थे और आपको किसानों का दर्द भी पता है, पर अब जो हैं आप इस राजनीति के चक्कर में पड़ गए हैं, तो आप प्लीज़ अपने जो आपका कल्चर है, आपकी जो नेचुरल, आप इससे जुड़े हुए हो, इस मिट्टी से ही आप बचपन में खेला करते थे, इस मिट्टी से ही खेत है वो मिट्टी का ही है, इसलिए आप भूलिए मत कि आप भी एक किसान थे, आपको किसान का दर्द पता है, तो आपको ये कानून वापस लेने चाहिए, MSP की गारंटी देनी चाहिए। अभी 500 किसान शहीद हो गए हैं, सबसे पहले मैं उनको श्रद्धांजलि देना चाहूँगा कि आपने शहादत करी जो अपने हकों के लिए, बहुत बढ़िया। अब मैं मोदी जी आपको एक बार बात करनी चाहिए, वार्ता शुरू करनी चाहिए दोबारा से, अगर बात होगी तो हल निकलेगा, अगर ऐसे बैठे रहेंगे तो कोई हल नहीं निकलेगा, एक वार्ता शुरू होनी चाहिए। आपने बहुत अच्छा काम करा है, आपने जो कोशिश करी, वेरी गुड। ये अंगद सिंह किसान आंदोलन से वक् वक् थावां ते जाके टीवी चैनलों के किसान आगुआ के नाल तुसीं देखा होगा, एक 7-8 साल का बालक इस अंदोलन के बारे की विचार रखता तुसीं सुने हैं, तो असीं चाहते हैं कि जिहड़े जय जवान जय किसान गरमा किसानां नूं अपना हक मिले, गरमा बनी रहे इस दी और देश दी गरमा बनी रहे, इस गलबात दे नाल ही इस मसले का हल हो सकता, रुकी हुई गलबात जिहड़ी अनकंडीशनल शुरू हो जाए किसानां और केंद्र दी, और फिर इस दा हल फैसला केंद्र ते किसान आगुआं ने करना, पर इस दा फैसला होना चाहिए, क्योंकि लंबे समय तो जिहड़े किसान बच्चे बजुर्ग नौजवान बार्डरां ते बैठे आ, अत दी गर्मी जिहड़ी आ उह गुजरी आ, अत दी सर्दी गुजरी आ, अत दी गर्मी लंघ रही आ, ਇਹਦੇ ਵਿੱਚ ਅਸੀਂ ਕਿਸਾਨ ਜਿਹੜੇ ਇੱਕ ਦਿਨ ਵੀ ਆਪਣੇ ਖੇਤ ਨੂੰ ਨਹੀਂ ਛੱਡ ਸਕਦੇ, ਤੇ ਕਈ ਕਈ ਮਹੀਨੇ ਹੋ ਗਏ ਆ, ਸੋ ਇਸ ਵਾਸਤੇ ਤੁਸੀਂ ਅਪੀਲ ਜਿਹੜੀ ਆ ਕੀਤੀ ਆ, ਤੁਸੀਂ ਬਹੁਤ ਵਧੀਆ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਆ ਕਿ ਗੱਲਬਾਤ ਜਿਹੜੀ ਆ ਸ਼ੁਰੂ ਹੋਵੇ, ਕਿਸਾਨਾਂ ਦਾ ਹੱਕ ਮਿਲੇ, ਦੇਸ਼ ਦੀ ਗਰਮਾ ਬਣੀ ਰਹੇ, ਤੇ ਸਾਰੇ ਮਸਲੇ ਦਾ ਹੱਲ ਹੋ ਕੇ ਸਾਰੇ ਆਪੋ ਆਪਣੇ ਘਰਾਂ ਨੂੰ ਜਿਹੜਾ ਹੈਗਾ ਉਹ ਜਾਣ। ਇਹਦੇ ਵਾਸਤੇ ਤੁਸੀਂ ਬਹੁਤ ਵਧੀਆ ਵਿਚਾਰ ਦਿੱਤੇ ਆ ਅੰਗਦ ਸਿੰਘ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਔਰ ਇੱਥੇ ਪਹੁੰਚਣ ਤੇ ਤੁਹਾਡਾ ਸਵਾਗਤ ਹੈ, ਔਰ ਤੁਹਾਡੇ ਲਈ ਗਿਫਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।